ਸਪੀਟੀਏ ਤੂੰ ਨਾ ਕੋਈ ਜੁਗਾਰ ਲਾ ਮੈਨੂੰ ਉਹ ਮਿਲਣਾ ਵਾ ਇਹ ਜਜ਼ਬਾਤੀ ਜ ਹੈਗਾ ਵਾ ਕਿਤੇ ਵਾਕਿਆ ਨਾ ਮੜ ਮੜ ਜਾਵੇ ਐਸ ਕਰਕੇ ਤੂੰ ਮੈਨੂੰ ਲੈ ਕੇ ਆਈ ਹੈ ਵਾ ਨਹੀਂ ਮੈਂ ਵੀ ਕਹਾਂ ਅੱਜ ਕਿਦਾਂ ਮਨ ਘੜ ਲੈ ਆਈ ਤੇ ਤੂੰ ਕਿਉਂ ਨ ਮਿਲਣ ਜਾਏਂਗੀ ਤੈਨੂੰ ਪਤਾ ਨਹੀਂ ਗਾ ਜਣਾਨੇ ਚੇਦਾ ਮੈਨੂੰ ਲੱਗਦਾ ਹੁਣੇ ਵੀ ਝੂਠੀ ਬੋਲਦਾ ਤੇਰੇ ਨਾਲ ਐਵੇਂ ਪਿਆਰ ਦੀ ਪੀਂਗਾ ਪਾਉਂਦਾ ਪਿਆ ਵਾ ਨਹੀਂ ਸਮਝ ਆਨੀ ਬੇਵਕੂਫ ਬਣਾਉਂਦਾ ਤੈਨੂੰ ਕਹਿੰਦਾ ਕਮਲੀ ਜੀ ਹੈਗੀ ਆ ਕੱਲਾਂ ਚ ਫੇਰ ਆਜੂਗੀ ਤੂੰ ਇਹ ਆਂਦੇ ਆ ਮੁੰਡਿਆਂ ਨੂੰ ਜਾਣਦੀ ਨਹੀਂਗੀ ਮੇਰਾ ਬਾੜਾ ਹੀ ਪਾਲਾ ਪਿਆ ਇਹਦੇ ਮੁੰਡਿਆਂ ਨਾਲ ਚੰਗੇ ਤਰੀਕੇ ਨਾਲ ਜਾਣਦੀ ਐ ਇਹਨਾਂ ਨੂੰ ਮੈਂ ਅੱਛਾ ਨਹੀਂ ਤਾਈ ਉਸ ਦਿਨ ਉਹਨੂੰ ਕਹਿਣ ਦਿਆ ਸੀਗਾ ਉਹਨੇ ਵਾਕਈ ਤੈਨੂੰ ਵੇਖਿਆ ਹੋਣਾ ਫੀਕੇ ਦੇ ਨਾਲ ਤੀ ਮੀਸਣੀ ਜਈਏ ਪਰ ਅ ਤੂੰ ਮੈਨੂੰ ਕਦੀ ਨਹੀਂ ਦੱਸਿਆ ਸ਼ਕਲੋਂ ਹੀ ਮਾਸੂਮ ਲੱਗਦੀ ਆ ਉਦਾਂ ਹੈ ਨਹੀਂ ਹੈ ਚੱਲ ਹੁਣ ਜਿਵੇਂ ਤੂੰ ਆਪਣਾ ਬੰਦੋਬਸ ਕਰਦੀ ਆ ਨਾ ਉੰਜ ਹੀ ਮੇਰਾ ਵੀ ਬੰਦੋਬਸ ਕਰਵਾ ਮਲਵਾ ਮੇਨ ਉਹਦੇ ਨਾਲ ਚੌਲ ਨੇ ਜਲ ਫੀਕਾ ਕਿਦੋਂ ਸੀਗਾ ਅਸਲਮ ਸੀਗਾ ਲੱਗਾ ਮੈਨੂੰ ਫੀਕੇ ਨਾਲ ਲਾਉਣ ਫੀਕੇ ਦੇ ਸੱਚ ਤੇ ਮੈਂ ਖੇ ਵੀ ਨਾ ਪਾਵਾਂ ਨਾਲ ਕਾੜਨੀਆਂ ਕੁਛ ਤੂੰ ਮਿਲਣਾ ਹੀ ਐਨੂੰ ਤੇ ਬਾਸ਼ੀ ਨਾ ਕਵੀ ਔਨ ਤੈਨੂੰ ਦੇਣਾ ਧੋਖਾ ਹੀਓ ਹਾਂ ਬਾਸ ਕਰਨੀ ਹਰੀਏ ਨਹੀਂ ਦੰਦਾ ਮੈਨੂੰ ਧੋਖਾ ਦਿਲੋਂ ਜਾਣ ਨਾ ਚਾਹੁੰਦਾ ਮੈਨੂੰ ਤਾਂ ਤੂੰ ਨਾ ਆਪਣੇ ਮਸੂਰੇ ਆਪਣੇ ਕੋਲ ਰੱਖ ਨੀਉ ਕਿਤੇ ਸਹੀ ਤੇ ਨਹੀਂ ਕਹਿੰਦਾ ਤੂੰ ਵਾਕਿਆ ਤੇ ਨਹੀਂ ਮੈਨੋਂ ਤੁਰ ਦੂਰ ਕਰਨਾ ਚਾਹਦੀ ਮਤ ਮੌਲੀ ਮੇਰੀ ਦਫਾ ਹੋ ਮੈਂ ਤੈਨੂੰ ਕਾਤੋਂ ਸਮਝਾਉਣਾ ਤਫਾ ਰਹਿ ਆਪਣੀ ਕਿਸਮਤ ਤੋਂ ਆਪ ਜ਼ਿੰਮੇਦਾਰ ਹੋਣ ਆਹੋ ਆਹੋ ਸਹੀ ਆ ਮੈਂ ਆਪ ਹੀ ਜ਼ਿੰਮੇਦਾਰ ਆ ਤਾਂ ਇੱਕ ਗੱਲ ਦਾ ਖਿਆਲ ਰੱਖੀ ਕਿ ਬੇਬੇ ਤੇ ਬਾਪੂ ਨੂੰ ਪਤਾ ਨਹੀਂ ਲੱਗਣਾ ਚਾਹੀਦਾ ਸਹੀ ਆ ਨਾ ਨਹੀਂ ਦੱਸ ਤਰੀ ਮਾਸੀ ਜੀਏ ਕਿਆ ਲਾ ਬੇਬੇ ਆਪਣੀ ਨੂੰ ਕਿਵੇਂ ਰਕਾਰ ਚੱਲੀ ਆ ਤੂੰ ਅੱਛਾ ਮੈਂ ਕਹਿੰਨੀ ਆ ਤਾਂ ਤੂੰ ਨਾ ਇੱਕ ਕੰਮ ਕਰਨਾ ਵਾ ਉੱਥੇ ਖੜ ਕੇ ਨਾ ਸਾਰੇ ਤੁਹਾਡੇ ਪੈਰਾ ਦਵੀ ਤਾਂ ਕਿ ਸਾਨੂੰ ਕੋਈ ਵੇਖ ਨਾ ਲਵੇ ਨੀ ਬਿੱਲੋ ਉੱਠ ਜਾ ਨੀ ਉੱਠ ਕੇ ਗੋਹਾ ਕੁੜਾ ਕਾਲਾ ਪਤਾ ਵੀ ਹੈਗਾ ਬੇਬੇ ਕੱਲੇ ਲੱਗੀ ਆ ਤੂੰ ਇੱਥੇ ਮੈਂ ਗੱਪਾਂ ਹੀ ਮਾਰੀ ਜਾਣੀ ਆ ਚੱਲ ਆ ਜਾ ਮੇਰੀ ਧੀ ਬਾਰ ਹਾ ਬੋਕ ਲਾਦੇ ਵੜੇ ਵਿੱਚ ਮੈਂ ਤੇਰੇ ਬਾਪੂ ਲਈ ਹੁੱਕਾ ਤਿਆਰ ਕਰ ਲਾਂ ਔਰ ਤੀ ਨੀ ਗਈ ਨੀ ਤੈਨੂੰ ਸੁਣਾਇ ਨਹੀਂ ਦਿੰਦਾ ਕੰਨਾਂ 'ਚ ਤੇਲ ਪਾ ਕੇ ਬੈਠੀ ਆ ਬਸ ਗੱਲਾਂ ਕਰਾ ਲਓ ਬਿੱਲੋ ਤੇਰੇ ਕੋਲ ਸਾਰੇ ਜਗਦੀਆਂ ਆ ਉੜ ਜਾ ਯਾ ਮੇਰੀ ਧੀ ਨੀ ਬਿੱਲੋ ਨਾਸਤਾ ਆਇਆ ਬੇਬੇ ਮੇਰ ਕੋ ਨਹੀਂ ਆਇਆ ਜਾਂਦਾ ਨਾਲੇ ਮੈਂ 스ਪੀਟੀ ਦੇ ਘਰ ਚੱਲੀ ਆ ਹੁਣ ਇਹਦਾ ਸਵਾਦ ਦੇ ਕੱਪੜੇ ਪਾਇਆ ਕਿਸ ਤਵਾਰੀ ਕਾਮਯਾਬ ਆਂਦਾ ਤੈਨੂੰ ਨਾਲੇ ਗੋਹੇ ਗੂੜੇ ਵਾਸਤੇ ਨੂੰ ਮੈਂ ਹੀ ਲੱਭਦੀ ਆ ਮਗਰੋਂ ਲੱਥ ਇੱਕ ਤਾਂ ਸਾਂ 스ਪੀਟੀ ਲੈ ਕੇ ਬਹਿ ਗਈ ਆ ਆਨਲਾਈਨ ਤੇਰੇ ਬਾਪੂ ਨੂੰ ਦੱਸਨੀ ਆ ਮੈਂ ਕਿ ਤੇਰੀ ਧੀ ਦੇ ਫੇਰੇ ਤੋਰੇ ਨਹੀਂ ਮੁੱਕਦੇ ਪੁੱਛਣ ਦਾ ਤੈਨੂੰ ਲੈ ਉਹ ਖਲੋ ਤਾਂ ਤੇਰਾ ਜਨਾਨਾ ਜਾ ਇੱਥੇ ਖੜ ਕੇ ਤੇਰਾ ਇੰਤਜ਼ਾਰ ਕਰੂੰਗੀ ਮੈਂ ਛੇਤੀ ਆ ਜਾਈਨੀ ਸੁਨ ਸਾਉਂ ਦੀ ਜਗ ਮੈਂ ਤੇ ਬੋਤ ਡਾਂ ਲੱਗਦਾ ਇੱਥੋਂ ਕਿੰਨੀ ਬੋ ਵੀ ਆਈ ਜਾਂਦੀ ਆ ਜਲਦੀ ਮਿਲ ਕੇ ਆ ਜੀ ਵੀ ਉਹਨੂੰ ਚਨਾਨਾ ਜਾ ਕਿਦਾਂ ਵੇਖੀ ਜਾਂਦਾ ਇੰਦਰ ਕਾ ਤੂੰ ਬੁਲਾਇਆ ਮੈਨੂੰ ਇੱਥੇ ਮੈਂ ਪੜਾਂ ਕਰ ਵੇ ਆਪਣੀ ਬਾਹ ਖਾਤ ਨਾਲ ਆਵੀ ਮੈਨੂੰ ਨਾਲੇ ਛੇਤੀ ਗੈਜੋ ਗਾਣਾ ਵਾ ਇਨਾ ਟਾਈਮ ਕੋਈ ਨਹੀਂ ਹੈ ਮੇਰੇ ਕੋਲ ਹੁਣ ਬੋਲ ਵੀ ਲੈ ਕੁਛ ਨਹੀਂ ਬਸ ਐਸੇ ਗੱਲ ਦੀ ਖੁਸ਼ੀ ਆ ਕਿ ਤੂੰ ਮੈਨੂੰ ਮਿਲਣ ਤੇ ਆ ਗਈਆਂ ਨਾ ਵੇਲਾ ਸਾਬਤ ਕਰ ਦਿੱਤਾ ਤੂੰ ਕਿ ਤੂੰ ਆਕੇ ਮੈਨਾਂ ਬੜਾ ਪਿਆਰ ਕਰਨੀ ਆ ਨਾਲੇ ਤੇਰਾ ਹੱਥ ਨਾ ਮੈਂ ਹੱਕ ਨਾ ਫੜਨਾ ਵਾ ਕਿਉਂਕਿ ਸਾਰੀ ਜ਼ਿੰਦਗੀ ਵਾਸਤੇ ਮੈਂ ਤੇਰਾ ਸਾਥ ਨਹੀਂ ਛੱਡਣਾ ਆਹੋ ਮੈਂ ਤਾਂ ਇੱਥੇ ਆ ਕੇ ਆਪਣੇ ਪਿਆਰ ਨੂੰ ਸਾਬਤ ਕਰ ਛੱਡਿਆ ਹਾਂ ਹੁਣ ਤੇਰੀ ਵਾਰੀ ਆ ਨਾਲੇ ਜਿਹੜੇ ਹੱਕ ਜਿਤਾਣਾ ਹੀ ਨਾ ਤੇ ਪਹਿਲੇ ਜਾ ਕੇ ਆਪਣੀ ਬੇਬੇ ਨੂੰ ਮਨਾ ਲੈ ਮੈਂ ਮਿੱਠੀਏ ਮੈਂ ਉਹ ਵੀ ਮਨਾ ਲੂੰਗਾ ਸ਼ੱਕ ਨਾ ਕਰ ਮੇਰੇ ਤੇ ਵੇਖ ਲੈ ਤੇਰੇ ਅਸ ਕੀ ਕੀ ਗੱਲਾਂ ਸਹਿਣਾ ਪਿਆ ਮੈਂ ਲੰਮੀਆਂ ਟੰਗਾਂ ਵਾਲਾ ਮੀਸਨਾ ਜਨਾਨਾ ਤੇ ਪਤਾ ਨਹੀਂ ਕੀ ਕੀ ਹੋਰ ਕਦੀ ਬੰਨ ਪਹਿਣਾ ਕਦੀ ਰੋੜ ਪਹਿਣਾ ਤਾਂ ਵੇਖ ਲੈ ਉਫ ਵੀ ਨਹੀਂ ਕੀਤੀ ਮੈਂ ਓ ਐਡਾ ਸਾਂਝਾਂ ਚਾਰਨ ਦੀ ਲੋੜ ਕੋਈ ਨਹੀਂ ਮੇਰੇ ਤੇ ਨਾਲਿਆ ਆ ਸਭ ਕੁਝ ਨਾ ਤੂੰ ਆਪਣੀ ਕਰਤੂਤਾ ਦੀ ਵਜ੍ਹਾ ਤੋਂ ਸੁਣਨ ਦੇ ਆ ਵਾ ਚੱਲ ਨਹੀਂ ਠੀਕ ਹੈ ਜੇ ਤੂੰ ਸਮਝ ਨਹੀਂ ਆਉਂਦੀ ਸਹੀ ਮੈਨੂੰ ਪਤਾ ਹੈ ਪਹਿਲੇ ਦਾ ਇਸ਼ਕ ਦੇ ਕੋੜੇ ਇੰਜ ਹੀ ਸਹਣੇ ਪੈਂਦੇ ਆ ਵੇ ਪੜਾਂ ਕਰਵੇਂ ਬਾ ਆਪਣੀ ਐਡਾ ਤੂੰ ਮਿਰਜ਼ਾ ਗ਼ਾਲिब ਨਾਲਿਆ ਛੇੜ ਨਾ ਆਪਣੀ ਬੇਬੇ ਨੂੰ ਜਾ ਕੇ ਸੁਣਾਵੇਂ ਪਹਿਲੇ ਹੀ ਤੇਰੀ ਇਹੋ ਜੀਆਂ ਗੱਲਾਂ 'ਚ ਫਸ ਕੇ ਮੈਂ ਆਪਣੀ ਤੇ ਆਪਣੇ ਘਰ ਦੀਆਂ ਦੀ ਬੜੀ ਬਿਚਤੀ ਕਰਾ ਬੈਠੀ ਆ ਚੱਲ ਠੀਕ ਹੈ ਨਹੀਂ ਵੈਸੇ ਵੀ ਹੁਣ ਤਨਾ ਬਾਹਾਂ ਦੇ ਸਾਰੇ ਕਿੱਥੋਂ ਲੱਭਣੇ ਨੇ ਕੱਲ ਸ਼ਹਿਰ ਚੱਲੇ ਆ ਵਾ ਇਹ ਵੀ ਤੈਨੂੰ ਦੱਸਣਾ ਸੀ ਮੈਂ ਮੂੰ ਡਿਗਰੀ ਲੈ ਕੇ ਵਾਪਸ ਆਉਂਗਾ ਇੰਤਜ਼ਾਰ ਕਰੀ ਮੇਰਾ ਬਸ ਤੂੰ ਹਾਂ ਹਏ ਵੇ ਕੀ ਕੀਆ ਤੂੰ ਮੈਨ ਛੱਡ ਕੇ ਚਲਾਵਾ ਵੇ ਨਾ ਤੂੰ ਕੋਈ ਗੱਲ ਨਿਬੜੀ ਨਾ ਕੁਛ ਹੋਰ ਤਾਂ ਮੂੰ ਚੋਕੇ ਚੱਲਣਾ ਸ਼ਹਿਰ ਨੂੰ ਆਹ ਕੀ ਗੱਲ ਹੋਈ ਕਬਰਾਨੀ ਕਿਉਂ ਆ ਐਹੀ ਖੜਾ ਦਿਨ ਬੇੜਨ ਚੱਲਾਵੇਂ ਲੈ ਆਵਾ ਡਿਗਰੀ ਇੱਕ ਵਾਰੀ ਇਹ ਜਿਹੜੀ 24 ਘੰਟੇ ਪੜ੍ਹਾਈ ਪੜ੍ਹਾਈ ਲਈ ਹੁੰਦੀ ਐ ਐ ਖੜਾ ਤੇ ਮੁੱਕੇ ਨਾ ਇੱਕ ਵਾਰੀ ਤੇ ਬੇਫਿਕਰ ਆ ਸੋਹਣੀਏ ਆਂਦੇ ਹੀ ਤੇਨਾ ਵਿਆਹ ਕਰ ਲਵਾਂਗਾ ਤੇ ਆਪਾਂ ਦੋਵੇਂ ਜਾਣਾ ਫਿਰ ਸ਼ਹਿਰ ਹੀ ਰਵਾਂਗੇ ਹਮੇਸ਼ਾ ਵਾਸਤੇ ਕੀ ਕੀਆ ਤੂੰ ਸੱਚੀਓਂ ਆਪਾਂ ਸ਼ਹਿਰ ਰਵਾਂਗੇ ਮੈਨੂੰ ਤਾਂ ਸ਼ੁਰੂ ਤੋਂ ਹੀ ਸ਼ਹਿਰ ਰਹਿਣ ਦਾ ਬੜਾ ਹੀ ਸ਼ੌਕ ਆ ਹੂੰ ਬੇਬੇ ਨੂੰ ਤਾਂ ਲੈ ਕੇ ਜਾਣਾ ਆਪਾਂ ਨਾਲ ਫੇ ਮੇਰਾ ਮਤਲਬ ਆ ਕਿ ਮਾਲ ਡੰਗਰ ਕੌਣ ਸੰਭਾਲੂਗਾ ਤਾਂ ਹੁਣ ਆਪਾਂ ਮਾਲ ਡੰਗਰ ਨੂੰ ਥੋੜੀ ਨਾਲ ਨਾਲ ਤੁਰੋਂਦੇ ਫਿਰਾਂਗੇ ਉਹ ਨਹੀਂ ਨਹੀਂ ਗੰਮ ਲੀਏ ਬੇਬੇ ਨੂੰ ਕਿੱਥੇ ਲੈ ਕੇ ਜਾਣਾ ਆਪਾਂ ਕੁਲਾ ਖਰਚਾ ਪਾਣੀ ਭੇਜ ਦਿਆ ਕਰੂੰਗਾ ਆਪੇ ਰਾਜੀ-ਵਾਜੀ ਰਵੇਗੀ ਤਾਂ ਬਸ ਹੁਣ ਤੂੰ ਇੱਕ ਕੰਮ ਕਰਨਾ ਹੈ ਇੰਤਜ਼ਾਰ ਕਰੀ ਮੇਰਾ ਲੋਕਾਂ ਨੇ ਇਹ ਗੱਲਾਂ ਚ ਨਾ ਆ ਜਵੀਂ ਕਿ ਮੈਂ ਕਿਤੇ ਦਿਨ ਦੁੱਖ ਹੀ ਦੇ ਕੇ ਚਲਾ ਗਿਆ ਆਂ ਲੇ ਮੇਰਾ ਪੁੱਤ ਹੁਣ ਦਿਲ ਲਾ ਕੇ ਪੜ੍ਹਾਈ ਕਰੀ ਤੇ ਅਫਸਰ ਬਣ ਕੇ ਆਵੀ ਮੇਰਾ ਪੁੱਤ ਪੂਰੇ ਪਿੰਡ ਨੇ ਇੱਕ ਵਾਰ ਦੱਸ ਤਵੀ ਤੂੰ ਸੁਗਰਾਂ ਦਾ ਪੁੱਤਰ ਏ ਮੇਰਾ ਨਾਮ ਰੋਸ਼ਨ ਕਰੀ ਮੇਰਾ ਪੁੱਤਰ ਆਹੋ ਆਹੋ ਮੇਰੀ ਸੋਹਣੀ ਬੇਬੇ ਪਰੇਸ਼ਾਨ ਨਾ ਹੋ ਇਹੇ ਤੇ ਕਰਨ ਚੱਲਾ ਮੈਂ ਐਵੇਂ ਤੇ ਨਹੀਂ ਏਡੀ ਦੂਰ ਚਲਾ ਤੇਰ ਤੋਂ ਤੇ ਵੇਖੀ ਹਾਂ ਆਪਾਂ ਸਾਰੇ ਸ਼ਰੀਕਾਂ ਦੇ ਕਾਲਜੇ 'ਚ ਧੂ ਪਾ ਦੇਣੀ ਆ ਜਿੰਦਾ ਰਹਿ ਮੇਰਾ ਪੁੱਤ ਜੁਗ ਜੁਗ ਜੀ ਇਹ ਸ਼ਰੀਕਾਂ ਦੇ ਨੱਕ ਤੂੰ ਹੀ ਵੱਢਨੇ ਆਂ ਜਿਹੜੇ ਅੱਜ ਚੜ ਚੜ ਕੇ ਮੈਨੂੰ ਗੱਲਾਂ ਕਰਦੇ ਨੇ ਤੂੰ ਜਮਾਂ ਹੀ ਫਿਕਰ ਨਾ ਕਰ ਹੁਣ ਮੇਰੀ ਗੱਡੀ ਲੇਟ ਹੋ ਜਾਣੀ ਆ ਅਨੇਰਾ ਪੈਚ ਲਵਾਵਾ ਓਦਾਂ ਸੱਚੀਆਂ ਬੇਬੇ ਵੈਸੇ ਤੇਥੋਂ ਦੂਰ ਜਾਣ ਮੇਰਾ ਜੀ ਨਹੀਂ ਕਰਦਾ ਪਿਆ ਇਹ ਮੇਰਾ ਪੁੱਤ ਮੇਰਾ ਕਿਦੋਂ ਦਿਲ ਕਰਦਾ ਇਹ ਤੈਨੂੰ ਦੂਰ ਭੇਜਨ ਨੂੰ ਮੇਰਾ ਤੇ ਕਾਲਜਾ ਹੀ ਘੜ ਕੇ ਲੈ ਚੱਲਾਂ ਇਹ ਤਨਾਲ ਆਪਣਾ ਹਾਲ ਰੱਖੀਂ ਆਪਣੇ ਖਾਣ ਪੀਣ ਦਾ ਹਾਲ ਰੱਖੀਂ ਮੇਰਾ ਬੱਚਿਆ ਦੌਰ ਚੱਲੇ ਆ ਯਾਰਾ ਵੇ ਆਪਣੇ ਯਾਰਾਂ ਨੂੰ ਕੱਲਿਆਂ ਛੱਡ ਕੇ ਬਾਬਾ ਤਾਸ਼ ਪਤੇ ਖੇਲੇ ਹੀ ਦੇਸੀ ਹੁਣ ਕਿੰਨਾ ਖੇਡਾਂਗੇ ਮਾਸੀ ਕਤੋਂ ਬਜਨ ਲੱਗੀਆਂ ਮੇਰੇ ਯਾਰ ਨੂੰ ਕਤੋਂ ਰੋਣੀਆਂ ਹੁਣ ਪਹਿਲਾਂ ਤਨਸ਼ੋਕ ਸੀ ਵੇ ਜਾ ਵੇ ਜਾ ਕੁੱਬਿਆ ਤੇਰੇ ਵੰਗੂ ਨਾ ਪੜ ਛੜ ਛੜਾ ਇਹਨੂੰ ਮੈਂ ਗਲੀਆਂ ਵਿੱਚ ਤੁਰਨ ਫਿਰਨ ਵਾਸਤੇ ਵੇ ਤੇਰੇ ਰਗੇ ਜਾਜਾਂ ਤੋਂ ਜਾਂ ਛੜਾਣਾ ਸੇ ਬੜੇ ਪੁੱਤਰ ਨੂੰ ਭੇਜਣ ਲੱਗੀਆਂ ਮੈਂ ਮਾਸੀ ਵੇ ਲਾ ਚਾਤੀ ਕਰੀ ਜਨੀਆਂ ਤੂੰ ਕੁੱਬਾ ਵੀ ਕਿਆ ਛੜਿਆ ਜਾਜ ਵੀ ਮੈਂ ਤਾਂ ਆਪਣੇ ਯਾਰ ਨੂੰ ਮਿਲਣ ਆਇਆ ਸੀਗਾ ਵੇ ਆ ਮਰੀ ਬੜਾ ਯਾਦ ਕਰੂੰਗਾ ਮੈਂ ਤੈਨੂੰ ਪਰ ਆ ਮਰ ਵੇਖ ਲੈਣੇ ਆ ਜਿਆ ਕੀ ਵੇ ਕੰਗ ਪਾਈ ਜਾਣਾ ਮੇਰੇ ਪੁੱਤ ਤੇ ਲੇ ਹੌਣ ਤੇਰੀ ਪਟਿਆਲੀ ਵੀ ਆ ਗਈਓ ਜਾ ਸਾਹਮੋ ਨੂੰ ਜਾ ਕੇ ਛੱਡ ਦੇ ਮੇਰੇ ਪੁੱਤ ਦਾ ਖੱਤਾ ਬੈਕਸ਼ੇਕ ਪਾਇਆ ਕਿੱਥੇ ਜਾਣ ਦੀ ਤਿਆਰੀ ਆ ਮਰੀ ਕਿੱਥੇ ਟੁਰ ਚੱਲਣਾ ਤੂੰ ਤੇ ਤੁਸੀਂ ਇੱਥੇ ਕੀ ਕਰਦੇ ਹੋ ਲੈ ਦਿਖਾਂਦਾ ਇੱਥੇ ਤੁਸੀਂ ਮਜਮਾ ਇੱਥੇ ਲਾ ਲਓ ਮੇਰੇ ਪੁੱਤ ਨੂੰ ਜਾਣ ਨਾ ਦੇਓ ਤੁਸੀਂ ਅਮਰ ਜਾ ਮੇਰਾ ਪੁੱਤ ਤੈਨੂੰ ਅਕੇ ਕੁਵੈਲਾ ਹੁੰਦਾ ਪਿਆ ਵਾ ਗੱਲਾਂ ਵਿੱਚ ਲਾ ਲਿਆ ਇਹਨਾਂ ਨੇ ਮਨੁਸਾਨ ਨੇ ਤੈਨੂੰ ਇੱਥੇ ਹੀ ਉਠ ਕੇ ਖਾਣ ਪੀਣ ਦਾ ਕਲਾਕੋਸ਼ ਪੱਖਪੜੀ ਲੱਗੀ ਆ ਨੀ ਆਪਣਾ ਆਪ ਸਵਾਰ ਕੇ ਬੈਠੀ ਏ ਉੱਠ ਜਾ ਹੁਣਾ ਉਹ ਕੁੱਤਾ ਸਮਝ ਕੇ ਰੋਟੀ ਪਾ ਦੇ ਹਾਂ ਬਸ ਖਾਣ ਪੀਣ ਇਦਾਂ ਹੀ ਲੱਗਦਾ ਤੈਨੂੰ ਅੱਗੇ ਮਟਕੇ ਜਿੰਨਾ ਟਿੱਡ ਕਢ ਲਿਆ ਆਪਣਾ ਲੋਕੀ ਮੈਨੂੰ ਗੱਲਾਂ ਕਰਦੇ ਆ ਵੇ ਥੋੜਾ ਟੋੜ ਫਿਰ ਵੀ ਲਿਆ ਕਰ ਉੱਥੇ ਮੰਜੇ ਤੇ ਪੈ ਗਿਆ ਨਾ ਖਾ ਪੀ ਕੇ ਮੂਦਾ ਹੋ ਕੇ ਤੂੰ ਉਹ ਕਿਹੜੇ ਜਿਹੜੇ ਗੱਲਾਂ ਕਰਦੇ ਆ ਆਪਣਾ ਹੀ ਖਾਣਾ ਕਿ ਉਹਨਾਂ ਦੇ ਪਿਓ ਦਾ ਖਾਣਾ ਮੈਂ ਸਵੇਰ ਦਾ ਹੁੱਕਾ ਡਾਗ ਹੀ ਮੇਰੇ ਅੱਗੇ ਨਵੀਂ ਚਿੱਕੀ ਜਾਣਾ ਪਿਆ ਸੁਬਹਾ ਦਾ ਇਨਾ ਟਿੱਟ ਭਰਦਾ ਈ ਤੂੰ ਇਹ ਨਾਲ ਅੱਜ ਸਾਗ ਨਾ ਚਾੜ ਲਵੀ ਮੇਰੀ ਅੱਗੇ ਤੂੰ ਨੀ ਹਰੀ ਘੜ ਛੜੀ ਤੂੰ ਫੜ ਕੇ ਹਾਂ ਖਾऊं ਖਾऊं ਲਾਈਆ ਗੱਲ ਹੁੰਦੀ ਕੋਈ ਨੀ ਤੇਰੇ ਕੋਲ ਤੂੰ ਕਿਹੜਾ ਮਰੂ ਛੋਟੇ ਗੋਸ਼ ਦਾ ਕੀਮਾ ਲਿਆ ਛੜਿਆ ਵਾ ਚਾ ਤੈਨ ਭੁੰਨ ਭੰਗ ਖਵਾਂਦੀ ਰਹਾ ਮੈਂ ਨਾਲ ਸ਼ੁਕਰ ਕਰ ਸਾਗ ਮਿਲ ਜਾਂਦਾ ਈ ਉਹ ਵੀ ਲੋਕੀ ਹੈਗੇ ਤਰਸਤੇ ਫਿਰਦੇ ਆ ਉਹ ਮਰੀਏ ਸੁਣਗੇ ਕੀਮਾ ਖਾਣਾ ਈ ਉਹ ਤੇਰੀ ਆਦਤ ਮੈਨੂੰ ਸਮਝ ਨਹੀਂ ਚਾਹੀਦੀ ਆ ਛੁਪ ਛੁਪ ਕੇ ਗੱਲਾਂ ਨੂੰ ਦਸਾਣਾ ਲਈ ਉਹ ਕੱਲ ਸਾਰੇ ਪਿੰਡ ਦੇ ਬੱਕਰੇ ਵੇਖੀ ਹਾਂ ਲੰਮੇ ਪਾ ਛੜਨੇ ਮੈਂ ਇੰਨਾ ਕੀਮਾ ਕਹੇਗੀ ਉੰਨਾ ਹੀ ਲੈ ਆਕ ਦਵਾਂਗਾ ਨਾਲੇ ਆ ਪੁੰਨ ਕੇ ਖਾਵੀਂ ਤੇ ਨਾਲ ਮੈਨੂੰ ਖਵਾਵੀਂ ਉਹ ਸੋਹਣੀਏ ਦੋ ਬੋਰ ਪਿਆਰ ਦੇ ਬੋਲ ਛੜਿਆ ਕਰ ਮਾਸਾ ਸੰਗ ਨਹੀਂ ਆਂਦੀ ਤੈਨੂੰ ਕੁੜੀ ਵੇਖਣ ਦਈਂ ਆ ਭਾਂਡੇ ਧੋਂਦੀ ਪਈ ਪਰ ਕੱਲ ਹੱਥ ਆਪਣਾ ਪਰ ਕਰ ਤੇ ਤੈਨੂੰ ਮਖਵਾਨੀ ਆ ਬੱਕਰੇ ਪੁੰਨ ਪੁੰਨ ਕੇ ਖਾਈ ਛੜੀ ਦੂੰ ਬਣਾਵੀ ਕੋਸ਼ਨ ਆਪਣਾ ਤੋਂ ਜਵਾਨ ਦੀ ਘਰੇ ਬੈਠੀ ਆ ਇਹਦੇ ਹੱਥ ਪੀਲੇ ਕਰਨ ਦੀ ਕੋਸ਼ਿਸ਼ ਕਰ ਕੋਈ ਸਹੀ ਜਿਹਾ ਰਿਸ਼ਤਾ ਲਾਭੇ ਦੇ ਆਸਤੇ ਹੇਲਪ ਨਹੀਂ ਬਹਿਣਾ ਕਰਈਆ ਨਹੀਂ ਮੇਰੀ ਤਬਾਈ ਪੱਟੀ ਗਈ ਨਹੀਂ ਮੈਂ ਲੁੱਟੀ ਗਈ ਨਹੀਂ ਮੈਂ ਲੁੱਟੀ ਗਈ ਨਹੀਂ ਮੇਰਾ ਸਾਰਾ ਖੋ ਲਿਆ ਹੀ ਨਹੀਂ ਸ਼ਹਿਰ ਨੇ ਮੇਰਾ ਪੁੱਤਰ ਖੋ ਲਿਆ ਨਹੀਂ ਮੇਰਾ ਪੁੱਤਰ ਖੋ ਲਿਆ ਜੇ ਹਾਏ ਨਹੀਂ ਬਹਿਣਾ ਕੀ ਬਣ ਗਿਆ ਤੇਰੇ ਨਾਲ ਕਿੰਨੇ ਖੋ ਲਿਆ ਤੇਰੇ ਕੋਲ ਤੇ ਕੀ ਖੋ ਲਿਆ ਵਾ ਕਿਉਂ ਵੈਨ ਪੌਨੀ ਨਹੀਂ ਅਮਰੀਦਾ ਫੋਨ ਆਇਆ ਨਹੀਂ ਉਹ ਕਹਿੰਦਾ ਹੀ ਉਹਨੇ ਕਿਸੇ ਸ਼ਹਿਰ ਨਾਲ ਵਿਆਹ ਕਰ ਲਿਆ ਹੀ ਨਹੀਂ ਉਹ ਕਹਿੰਦਾ ਮੁੜ ਕੇ ਉਹਨੇ ਨਹੀਂ ਆਣਾ ਨੇ ਨਹੀਂ ਤੇਰੀਆਂ ਤੇ ਦੇਦੀ ਦੀਆਂ ਹਮਾਂ ਲਕੀਆਂ ਹੀ ਮੈਨੂੰ ਇਹ ਆ ਤੋ ਬਹੁਤ ਚੰਗਾ ਹੋਇਆ ਤੇਰਾ ਨਾ ਨਹੀਂ ਸੁਖ ਰਾਂ ਚੰਗਾ ਹੀ ਹੋਇਆ ਬੜਾ ਅਫਸਰ ਬਣਾਣ ਭੇਜਿਆ ਲਕੀ ਸੋਨੂੰ ਨਹੀਂ ਜਿਹੜੀ ਤੇ ਮੇਰੀ ਬੁੱਢੀ ਦੀ ਤੇ ਮਰੀ ਤੀ ਦੀ ਬੇਸਤੀ ਕਰਕੇ ਕੱਢਿਆ ਸੀ ਨਾ ਕਰੋ ਇਹ ਉਸੇ ਦਾ ਬਤਲਾਈਓ ਨਹੀਂ ਮਾਸੀ ਨਹੀਂ ਮਾਸੀ ਕੀ ਕਹਿ ਰਹੀਆਂ ਕਿਤਨਾ ਵਿਆਹ ਕਰ ਲਿਆ ਮੈਂ ਹਾਈਵੇ ਲੁੱਟੀ ਦਾ ਮੈਂ ਗਈ ਧੋਖਾ ਦੇ ਗਿਆ ਮੈਨੂੰ ਕਿੰਨੇ ਵਾਦੇ ਕਰਕੇ ਗਿਆ ਸੀਗਾ ਫੈਸੰਗ ਕਾਲਾ ਬੇਸ਼ਰਮੇ ਤੇਰਾ ਬਾਪੂ ਤੇਰੇ ਕੋਲੇ ਖਲੋਤਾ ਨੀ ਕੋਈ ਇੱਜ਼ਤ ਨਹੀਂ ਕਰਦਾ ਤੂੰ ਤਾਂ ਕਮਸ ਕਮ ਕਾਰੀ ਦੀ ਤਾਂ ਹੁਣ ਕਾ ਤਰ ਰੋਨੀ ਆ ਤੂੰ ਪਹਿਲਾਂ ਤਾਂ ਮੇਰੇ ਤੇ ਰਿਸ਼ਤਾ ਤੋਂ ਲਿਆ ਕੋਈ ਨਹੀਂ ਹੁਣ ਮੈਨੂੰ ਆ ਕੀ ਦੱਸਨੀ ਆ ਤੇਰੇ ਵਰਗੇ ਨੂੰ ਮੈਂ ਹਾਂ ਵਾ ਦੇਣੀਆਂ ਨੀ ਤੇਰੇ ਤਾਂ ਕਰਮ ਹੀ ਇਹੋ ਜਿਹੇ ਸੀਗੇ ਓ ਸਹੀ ਕੰਦੀ ਭਈਆ ਬਦਲ ਕੋਲ ਸਹੀ ਕੰਦੀ ਭਈਆ ਤੇਰ ਨਾਲ ਜੀਣੀ ਚਾਹੀਦੀ ਸੀ ਚੱਲ ਜਾ ਹਣ ਸਾਡੇ ਘਰੋਂ ਨਿਕਲ ਜਾ ਜੇ ਮੇਰੀ ਧੀ ਤੇ ਮੇਰੀ ਬੁੱਢੀ ਨੂੰ ਕੱਟਿਆ ਸੀ ਨਾ ਬਾਹਰ ਤੈਨੂੰ ਮੈਂ ਕੱਢਦਾ ਕਿ ਗੰਡਾ ਸਾ ਫੜ ਕੇ ਲਿਆ ਹਾਂ ਮੈਂ ਆਪਣਾ ਲੈ ਨਹੀਂ ਲਾਲੇ ਨੂੰ ਕੀ ਹੋ ਗਿਆ ਵਾ ਐਨੂ ਤੇ ਮਸਕੂਚੀ ਨੀ ਸੀ ਕਿ ਕੈਨ ਆ ਮੇਰੇ ਘਰ ਆਇਆ ਨੀ ਲਾਲ ਲੱਜਾ ਤੇ ਲਾਲ ਪਗੜੀ ਬਨ ਕੇ ਕਿਸ ਤਰ੍ਹਾਂ ਮੈਨੂੰ ਕੰਡਾਸੇ ਦੀਆਂ ਧਮਕੀਆਂ ਦੇ ਰਿਹਾ ਵਾ ਨਹੀਂ ਭੈਣਾ ਮੈਂ ਤੇ ਮਜਬੂਰ ਹੋਈ ਨਹੀਂ ਤੇਰ ਕੋ ਮਾਫੀ ਮੰਗਣ ਆਈਆਂ ਤੇ ਤੇਰੀ ਧੀ ਕੋ ਮਾਫੀ ਮੰਗਣ ਆਈਆਂ ਤੇ ਇਸ ਲਾਚੇ ਵਾਲੇ ਨੂੰ ਕਹਿ ਵੀ ਮੈਨੂੰ ਮਾਫ ਕਰ ਦੇ ਜੇ ਮੇਰੀ ਵਜ੍ਹਾ ਤੋਂ ਦਿਲ ਦੁਖਿਆ ਹੋਤਾ ਡਾ ਤੇ ਨਹੀਂ ਓਖੇ ਟਾਈਮ ਤੇ ਆਪਣੇ ਕੰਮ ਆਂਦੇ ਆ ਮੈਂ ਤੇ ਤੁਹਾਨੂੰ ਇਹ ਕਹਿਣ ਆਈ ਸੀ ਮੇਰਾ ਥੋੜਾ ਸਾਤ ਦਵੋ ਉਨੂੰ ਵਾਪਸ ਲੈ ਕੇ ਆਈਏ ਉਹ ਸ਼ੈਰਾਂ ਦੀ ਬੁੰਡੀ ਪੁੱਟ ਕੇ ਆਈਏ ਕੀਤਾ ਨਹੀਂ ਮਾਫ਼ ਤੈਨੂੰ ਤੂੰ ਤਾਂ ਕਿ ਨਸੀਬਾ ਆਪਣੇ ਨੂੰ ਨਹੀਂ ਫੇਰਨੀ ਮੈਂ ਤੇਨਾਂ ਘਾਤ ਤਕਲੇਸ਼ ਰਖਣਾ ਪਰ ਅਸੀਂ ਉਹਨੂੰ ਵਾਪਸ ਨਹੀਂ ਲਿਆ ਸਕਦੇ ਬੇਬੇ ਕਿਉਂ ਨਹੀਂ ਕਰਨਾ ਸੀ ਕੁਛ ਮਾਸੀ ਮੈਂ ਦਊਂਗੀ ਤੇਰਾ ਸਾਥ ਅਸੀਂ ਉਹਨੂੰ ਲੈ ਕੇ ਆਵਾਂਗੇ ਉਸ ਸ਼ੈਰਾਂ ਕੋਲ ਛਡਵਾ ਕੇ ਨਹੀਂ ਜਿੰਦੀ ਰਹਿਣੀ ਮੇਰੀ ਧੀਏ ਤੂੰ ਹੀ ਮੇਰਾ ਦੁੱਖ ਦਰਦ ਵਡਾਣ ਵਾਲੀ ਹੈ ਤੈਨੂੰ ਪਤਾ ਵਾ ਮੈਂ ਆਪਣੇ ਪੁੱਤ ਬਗੈ ਨਹੀਂ ਜਿੰਦਾ ਰਹਿ ਸਕਦੀ ਹਾਈ ਹਾਈ ਮਾਸੀ ਕੀ ਹੋ ਗਿਆ ਤੈਨੂੰ ਮਾਸੀ ਉੱਠ ਜਾ ਤੇ ਤੁਸੀਂ ਦੋਵੇਂ ਕੀ ਖੜ ਕੇ ਤਮਾਸ਼ਾ ਦੇਖਣ ਦੇਓ ਚਾਓ ਜਾ ਕੇ ਪਾਣੀ ਲੈ ਆਓ ਮਾਸੀ ਨੂੰ ਬੁੱਸ ਜਾਈਏ ਨਹੀਂ ਮਾਸੀ ਉੱਠ ਜਾ ਨਹੀਂ ਨਹੀਂ ਮਾਸੀਏ ਉਹ ਇਹਨੂੰ ਪੁੰਜੇ ਪਈ ਨੂੰ ਪਈ ਰਹਿੰਦੇ ਉਹ ਤੂੰ ਰੁੱਟ ਟੁੱਕਰ ਦਾ ਘਰ ਕੋ ਮੇਰਾ ਟੈਡ ਬੜਾ ਦੁਖਦਾ ਪੇਪੋਕ ਨਾਲ ਤਾਂ ਕਿਦਾਂ ਹੀ ਲੱਗੀ ਤੁਹਾਨੂੰ ਸਾਡੀ ਵੀਡੀਓ ਜੇ ਪਸੰਦ ਆਈ ਤਾਂ ਲਾਈਕ ਵੀ ਕਰ ਦਿਓ ਜੇ ਤੁਹਾਡੇ ਹੱਥ ਨਾ ਦੁਖਨ ਤੇ ਸਬਸਕ੍ਰਾਈਬ ਵੀ ਕਰ ਦਿਓ